ਕਿਵੇਂ ਰੱਖ ਕੇ ਪੈਰ ਦੇ ਉੱਤੇ ਪੈਰ ਐ ਸੌਂਦੀ ਹੈ। ਹੈਲੋ ਗਾਈਸ, ਵੈਲਕਮ ਟੂ ਮਾਈ ਯੂਟਿਊਬ ਚੈਨਲ। ਤੁਹਾਡਾ ਸਾਰਿਆਂ ਦਾ ਸਿੱਖ ਲੋਕ ਤੇ ਸਵਾਗਤ। ਆਸਾ ਕਰਦੇ ਕਿ ਸਾਰੇ ਘੈਂਟ ਹੋਣਗੇ, ਸਵਸਥ ਹੋਣਗੇ, ਮੋਜੇ ਚ ਹੋਣਗੇ। ਹੋਰ ਸੁਣਾਓ, ਕੀ ਕਰ ਰਹੇ ਹੋ? ਟਾਈਮ ਹੋ ਗਿਆ ਹੈ ਕਰੀਬਨ 6:45 ਦਾ। ਜਸਕੀਰਤ ਕੌਰ ਸੁੱਤੀ ਪਈ ਹੈ, ਦੁੱਧ ਪੀ ਕੇ ਸੁੱਤੀ ਹੈ ਨਾ। ਦੁੱਧ ਕੋ ਨਹੀਂ ਪੀਤਾ, ਉੱਠੀ ਕੋ ਨਹੀਂ ਵੀ ਹੈ। ਟਾਵਰ ਨਾਲ ਨਜ਼ਾਰਾ, ਮੰਮੀ ਕਰ ਰਹੀ ਹੈ ਕੂਲਰ ਸਾਫ਼। ਉਹ ਵੇਖੋ, ਇੱਕ ਸ਼ਿਕਾਰੀ ਫਿਰਦਾ, ਬਿੱਲੀਆਂ ਫੜਦਾ, ਸਵੇਰ ਸਵੇਰ ਉੱਤੇ ਚੜਾ ਫਿਰਦਾ। ਕਿਆ ਕਰ ਰਿਹਾ ਹੈ? ਹੋਰ ਕਿਆ ਕਰੂੰ, ਤੇਰੀ ਵੀਡੀਓ ਤੋਂ ਬਣਾਉਣੀ ਪੜੇਗੀ। ਕਿਉਂ ਕਿਉਂ ਕਿਆ? ਉਹ ਫਿਰਦੀਆਂ ਬਿੱਲੀਆਂ। ਜਸਕਿਰਤ ਸੁੱਤੀ ਵੀ ਹੈ, ਕੂਲਰ ਚੱਲੀ ਜਾਂਦਾ। ਆਹ ਵੇਖੋ, ਨਜ਼ਾਰੇ ਨਾਲ ਸੁੱਤੇ ਪਏ ਹੈ, ਬੇਫਿਕਰੀ ਹੋ ਕੇ, ਕੋਈ ਪਰਵਾਹ ਨਹੀਂ। ਲਓ ਜੀ, ਪ੍ਰਸ਼ਾਦੇ ਬਣ ਰਹੇ ਹੈ, ਹਵਾ ਚੱਲੀ ਜਾਂਦੀ, ਫੁੱਲ ਹਨੇਰ ਹੀ ਚੱਲੀ ਜਾਂਦਾ, ਹਵਾ ਤਾਂ ਘਾਹ ਦੀ ਹੋਵੇ। ਉਹ ਵੇਖੋ ਕਿੰਨਾ ਤੋਂ ਨਮਕੀਨ, ਨਮਕੀਨ ਬਣਨਗੇ ਨਮਕੀਨ। ਜੇ ਹਵਾ ਚੱਲੀ ਜਾਂਦੀ ਹੈ ਨਾ, ਉਹਦੇ ਨਾਲ ਗਰਮੀ ਥੋੜ੍ਹਾ ਘੱਟ ਲੱਗਦੀ ਹੈ। ਨਹੀਂ ਪਤਾ ਨਹੀਂ ਕਿੰਨਾ ਕਰਿਆ ਗਿਆ ਡਿੱਗੀ 'ਚ, ਨਹੀਂ ਆਇਆ ਨਹੀਂ। ਵੇਖੋ ਅੱਜ ਆ ਜੀ, ਉਹ ਬੱਲੇ ਬੱਲੇ ਸਾਲ ਆ ਗਈ ਨਾ, ਫਿਰ ਮਿਸਤਰੀ ਲੱਗੂਗਾ ਉੱਪਰ ਵਾਲਾ, ਪਲਸਤਰ ਵਗੈਰਾ ਕਰਨ ਵਾਲਾ ਹੈ ਨਾ। ਉਹ ਕਹਿੰਦਾ ਵੀ ਗਰਮੀ ਜ਼ਿਆਦਾ ਹੈ, ਗਰਮੀ 'ਚ ਮੈਂ ਨਹੀਂ ਲੱਗਦਾ, ਹਨੇਰ ਥੋੜ੍ਹੀ, ਬਰਸਾਤ ਵਗੈਰਾ ਆ ਜੇ ਫਿਰ ਲੱਗੂੰਗਾ। ਆਹ ਦੇਖ ਲਓ, ਜਸਕੀਰਤ ਕੌਰ ਸਾਡੀ ਰੋਂਦੀ ਵੀ ਹੈ, ਤੁਸੀਂ ਐਂ ਨਾ ਸੋਚਿਆ ਵੀ ਸੁੱਤੀ ਰਹਿੰਦੀ ਹੈ। ਪੁੱਤਰ ਰੋ ਕੇ ਵਿਖਾ ਦੇ, ਕਿਵੇਂ ਰੋਨੀ? ਉਹ ਰੋ ਪਈ, ਨਾ ਨਾ ਰੋਆ ਨਾ ਬਈ, ਦੁੱਧ ਪਿਆ ਦੁੱਧ। ਆ ਜਾਓ ਗਾਈ, ਛਕ ਲਓ ਪ੍ਰਸ਼ਾਦਾ। ਲਓ ਜੀ, ਅੱਜ ਸਬਜ਼ੀ ਬਣੀ ਹੈ, ਸੋਇਆਬੀਨ ਦੀ ਬਣੀ ਹੈ, ਦਾਲ, ਚਟਲਸ, ਗੰਡਾ, ਇੱਧਰ ਕੀ ਹੈ, ਮਿੱਠੀ ਚੂਰੀ। ਖਾ ਲੈ ਖਾ ਲੈ, ਇਹ ਖਾਂਦੀ ਨਹੀਂ ਗਾਈ। ਆ ਜਾਓ, ਛਕ ਲਓ ਤੁਸੀਂ ਵੀ ਪ੍ਰਸ਼ਾਦਾ। ਲਓ ਜੀ ਗਾਈ, ਸਰਦਾਰਨੀ ਨੇ ਸਿਰ ਧੋ ਲਿਆ, ਨਾ ਵੀ ਲਿਆ। ਮੈਂ ਤਾਂ ਸਵੇਰ ਹੀ ਨਾ ਲੈਂਦਾ ਹੁੰਦਾ ਟਾਈਮ ਨਾਲ। ਜਸਕੀਰਤ ਕੌਰ ਨੇ ਵੀ ਨਾ ਲਿਆ। ਆਹ ਵੇਖੋ ਕੀ ਪੀ ਹੈ ਹੁਣੇ, ਜਸਕੀਰਤ ਕੌਰ ਹੁਣੇ ਰੋਂਦੀ ਰਹੀ ਹੈ, ਬਹੁਤ ਸ਼ਰਾਰਤਾਂ ਕਰਨ ਲੱਗ ਗਈ ਹੁਣ। ਲਓ ਜੀ ਗਾਈਸ, ਟਾਈਮ ਹੋ ਗਿਆ ਕਰੀਬਨ 3:30 ਦਾ, 4:15 ਦਾ ਹੋ ਗਿਆ। ਤੇ ਮੈਨੂੰ ਭੁੱਖ ਲੱਗ ਗਈ, ਮੈਂ ਪ੍ਰਸ਼ਾਦੇ ਛਕਦੇ, ਚਾਰ ਦੇ ਨਾਲ ਗੰਡਾ ਫੁੱਲ ਨਾ। ਮੰਮੀ ਨੇ ਬਣਾਈ ਹੈ ਚਾਹ, ਮੰਮੀ ਨੇ ਪੀ ਲਈ ਚਾਹ, ਤੇ ਕਰੀਮਾ ਨੇ ਵੀ ਰੋਟੀ ਖਾ ਲਈ। ਆ ਸਾਡੀ ਸਰਦਾਰ ਨਹੀਂ ਕਹਿੰਦੀ ਵੀ ਚਾਹ ਪੀਣੀ ਨਹੀਂ ਅੱਜ, ਮੈਨੂੰ ਆਖਿਆ ਦੁੱਧ ਪੀ ਲਿਆ ਕਰ, ਦੁੱਧ ਵੀ ਨਹੀਂ ਚੰਗਾ ਲੱਗਦਾ। ਅੱਧੀਆਂ ਅੱਖਾਂ ਖੋਲਦੀ ਹੈ। ਜਸਕੀਰਤ ਕੌਰ, ਜਸਕੀਰਤ ਕੌਰ, ਮੰਮੀ ਨੇ ਚਾਹ ਪੀ ਲਈ। ਸਾਡੇ ਵਿੱਚ ਤਾਂ ਕੋਈ ਚਾਹ ਪੀਂਦਾ ਨਹੀਂ, ਕਰੀਮਾ ਵੀ ਨਹੀਂ ਪੀਂਦੀ ਚਾਹ, ਮੈਂ ਵੀ ਨਹੀਂ ਪੀਂਦਾ, ਤੇ ਅੱਜ ਤਾਂ ਮਨਪ੍ਰੀਤ ਨੇ ਵੀ ਨਹੀਂ ਪੀਤੀ ਚਾਹ। ਲਓ ਜੀ ਗਾਈਸ, ਟਾਈਮ ਹੋ ਗਿਆ ਜੀ 7 ਦਾ, ਹੁਣੇ ਹੁਣੇ ਇਹਨੇ ਦੁੱਧ ਪੀਤਾ ਹੈ। ਜਸਪ੍ਰੀਤ ਕੌਰ ਨੇ, ਜਸਪ੍ਰੀਤ ਕੌਰ ਹੈ, ਜਸਪ੍ਰੀਤ, ਓ ਜਸਕੀਰਤ ਕੌਰ, ਸੋਰੀ ਸੋਰੀ, ਜਸਕੀਰਤ ਕੌਰ, ਨਾ ਭੁੱਲ ਗਿਆ ਇਹ ਤੇਰਾ ਨਾਂ ਬਦਲਤਾ ਮੈਂ, ਜਸਕੀਰਤ ਕੌਰ ਹੈ, ਤੂੰ ਦੱਸ ਹੀ ਦਿੱਤਾ ਕਰ ਵੀ ਨਾ ਡੈਡੀ ਗਲਤ ਹੈ। ਤੇ ਅੱਜ ਇਧਰ ਮੋਟਰ ਚਲਾਈ ਮੰਮੀ ਨੇ, ਪਾਣੀ ਵੀ ਆ ਗਿਆ ਸੀ ਅੱਜ ਪੂਰਾ, ਜਿੱਥੇ ਤੱਕ ਉਹ ਟੂਟੀ ਲੱਗੀ ਹੈ ਨਾ, ਇਧਰ ਚਿੱਟੀ ਜੀ ਆ ਵਾਲੀ, ਉਧਰ ਵਾਲੀ ਆ ਵਾਲੀ, ਇੱਥੇ ਤੱਕ ਪਾਣੀ ਆ ਗਿਆ ਕਿਉਂਕਿ ਉੱਥੋਂ ਫਿਰ ਬਾਹਰ ਨਿਕਲਣ ਲੱਗ ਜਾਂਦਾ ਨਾ ਪਾਣੀ। ਜੇ ਨਾ ਚਲਾਉਂਦੇ ਮੋਟਰ ਬਾਹਰ, ਉਹ ਦਰਵਾੜੀ ਚ ਨਾ ਚਲਾਉਂਦੇ ਮੰਮੀ, ਪਾਣੀ ਬਾਹਰ ਆ ਜਾਣਾ ਸੀ। ਹਲੋ, ਇਹਨਾਂ ਨੂੰ ਵੀ ਪਾਣੀ ਲਾਤਾ, ਅੱਛਾ ਦੁਬਾਰਾ ਲਾਣੇ ਹੈਗੇ ਇਹਨਾਂ ਨੂੰ, ਤੇ ਇਹਨਾਂ ਨੂੰ ਲਾਤਾ, ਹੁਣ ਇੱਕ ਵਾਰੀ ਪੱਠੇ ਲੱਗੀ ਜਾਂਦੇ ਆ। ਆਹ ਵੇਖੋ, ਜਸਕੀਰਤ ਕੌਰ ਲੈਂਦੀ ਠੰਡੀ ਠੰਡੀ ਹਵਾ, ਕੂਲਰ ਚਾ ਲਾਤਾ ਹੈ, ਲਹਿਰੀ ਹਵਾ। ਜਸਕੀਰਤ ਕੌਰ, ਓ ਜਸਕੀਰਤ ਕੌਰ, ਇੱਧਰ ਵੇਖ ਇੱਧਰ, ਜਸਕੀਰਤ ਕੌਰ ਇੱਧਰ ਦੇਖ ਇੱਧਰ, ਸਾਰਿਆਂ ਨੂੰ ਬਾਏ ਬਾਏ ਕਰਦੇ, ਹੈਲੋ ਹਾਏ ਬਾਏ ਬਾਏ ਐਂ ਕਰਦੇ, ਹੈਲੋ ਹਾਏ ਬਾਏ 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 ਬਾਏ। ਇੱਕ ਵੀਡੀਓ ਰਾਤ ਇਹ ਸੁੱਤੀ ਪਈ ਸੀ, ਮੈਂ ਵੀਡੀਓ ਬਣਾਈ ਹੈ ਅਤੇ ਉਹ ਵੀ ਮੈਂ ਪਾ ਦਾਂਗਾ, ਵੇਖਿਓ ਤੁਸੀਂ ਸੌਂਦੀ ਕਿਵੇਂ। ਲੱਤ ਦੇ ਉੱਤੇ ਲੱਤ ਰੱਖ ਕੇ ਫਿਰ ਸੌਂਦੀ ਹੈ ਨਜ਼ਾਰਿਆਂ ਨਾਲ ਰਾਤ ਨੂੰ। ਮੰਮੀ ਸਾਈਡ 'ਚ ਕਰੇ ਫਿਰ ਉਵੇਂ ਕਰ ਲਏ, ਮੰਮੀ ਕਰੇ ਸਾਈਡ 'ਚ ਫਿਰ ਉਵੇਂ ਕਰ ਲਏ, ਹੈ ਨਾ ਮੰਮੀ।
ਜਸਕੀਰਤ ਕੌਰ ਪੂਰੀ ਮੈਡਮ ਬਣ ਕੇ ਸੌਂਦੀ ਹੈ, ਵੀਡੀਓ ਪਾ ਦਾਂਗਾ ਤੁਸੀਂ ਵੇਖ ਲਿਓ। ਆਹ ਦੇਖੋ ਗਾਈਜ਼, ਰਾਤੀ ਸੁੱਤੀ ਪਈ ਹੈ ਤੇ ਆਹ ਦੇਖੋ ਐਂ ਸੌਂਦੀ ਹੈ। ਉਹ ਵੇਖੋ ਕਿਵੇਂ ਰੱਖ ਕੇ ਪੈਰ ਦੇ ਉੱਤੇ ਪੈਰ ਐਂ ਸੌਂਦੀ ਹੈ। ਘੁੰਮ ਫਿਰ ਲੈ ਤੂੰ, ਚੱਲ ਗੇੜਾ ਮਰਾ ਕੇ ਲਈ, ਚੱਲ ਤੈਨੂੰ ਘੁਮਾਈਏ। ਚਲੋ ਸਾਰਾ ਦਿਨ ਬੈਠੀ ਰਹਿੰਦੀ ਹੈ ਨਾ, ਤੇ ਨਾਲੇ ਹੋਰ ਗੇੜਾ ਲਾਇਆ ਨਾਲੇ। ਧੰਨੋ ਆ ਗਈ ਸਾਡੀ, ਧੰਨੋ ਧੰਨੋ ਮਾਸੀ ਹੁਣੇ ਜਾਊਗਾ ਜੀ ਥੱਲੇ। ਲਓ ਜੀ ਇੱਥੇ ਲਾ ਦਿੰਦੇ ਹਾਂ, ਇੱਥੇ ਜ਼ਿਆਦਾ ਕਾ ਹੈ, ਉੱਥੇ ਤਾਂ ਹੈ ਹੀ ਨਹੀਂ। ਉੱਥੇ ਨਾਲੇ ਨਾ ਚੂਹਿਆਂ ਨੇ ਪੱਟੀ ਹੋਈ ਖੁੱਡ ਹੈ, ਪਾਣੀ ਉਹਦੇ ਜਾਂਦਾ ਸਾਰਾ। ਆਹ ਦਾ ਨਾਂ ਕੀ ਹੁੰਦਾ ਦੱਸੋ ਬਈ? ਮਧਾਣੀ ਜੁੱਟ। ਇਹ ਕਿਵੇਂ ਹੁੰਦਾ ਮਧਾਣੀ ਜੁੱਟ, ਕਿਉਂ ਨਾਂ ਰੱਖਿਆ ਜਾਂਦਾ ਮਧਾਣੀ ਜੁੱਟ? ਅੱਛਾ ਤਾਂ ਰੱਖਿਆ ਹੋਇਆ ਨਾ ਨਾਂ। ਆਹ ਦੇਖੋ ਮਧਾਣੀ, ਜਿਵੇਂ ਆਪਾਂ ਦੁੱਧ ਰਿੜਕਦੇ ਆ ਨਾ, ਉਹਦੇ ਇਹਦੇ ਤਰ੍ਹਾਂ ਹੀ ਮੂੰਹ ਜਿਹਾ ਹੁੰਦਾ, ਉੱਤੇ ਐ ਬਣਿਆ ਹੋਇਆ, ਐ ਕਰਕੇ ਘੁੰਮਦੀ ਜਦੋਂ ਮਧਾਣੀ, ਉਹਦੇ ਥੱਲੇ ਜੁੱਟ ਹੁੰਦਾ ਏਦਾਂ ਦਾ, ਤਾਂ ਇਹਨੂੰ ਆਂਦੇ ਮਧਾਣੀ ਜੁੱਟ। ਨਾਮ ਤਾਂ ਸਹੀ ਰੱਖਿਆ ਵੀ, ਰੱਖਿਆ ਕਿੰਨੇ ਆ ਕਿਸੇ ਬੁੜੀ ਨੇ ਖਾੜ ਕੱਢੀ ਹੋਣੀ, ਕਿ ਜ਼ਿਆਦਾ ਨੌਲੇਜ ਉਹਨੂੰ ਹੀ ਹੁੰਦਾ ਵੀ ਮਧਾਣੀ ਵਗੈਰਾ ਦਾ, ਤੇ ਉਹ ਜਾਂਦੀ ਹੋਣੀ ਕਾਹ ਪੱਟਣੇ ਨੇ ਵੇਖਿਆ ਵੀ ਆ ਉਹਦੇ ਤਰ੍ਹਾਂ ਹੀ ਆ, ਉਹਦੀ ਸ਼ੇਪ ਹੈ, ਫਿਰ ਉਹਨੇ ਨਾਂ ਰੱਖਤਾ ਮਧਾਣੀ ਜੁੱਟ। ਇਵੇਂ ਹੀ ਹੋਣਾ ਨਾਮ ਤਾਂ, ਤਾਂਦਲਾ ਮਧਾਣੀ ਜੁੱਟ ਬਥੂਆ, ਇੱਕ ਬਥੂਆ ਇੱਕ ਹੁੰਦਾ ਨਾ ਜਿਹਦੇ ਕੰਡੇ ਹੁੰਦੇ ਮੋਟੇ ਮੋਟੇ ਜਿਹੇ ਹੁੰਦੇ ਆ ਗੋਲ, ਕੀ ਆਉਂਦੇ ਨਾ ਥੱਲੇ ਵੱਲ ਜੀ ਤਰ੍ਹਾਂ ਹੁੰਦਾ ਥੱਲੇ ਥੱਲੇ ਗੋਲ ਗੋਲ ਜੇ ਕੰਡੇ ਲੱਗਦੇ, ਬੱਕਰੀਆਂ ਬੁੱਕਰੀਆਂ ਖਾ ਲੈਂਦੀਆਂ, ਇਹ ਜ਼ਿਆਦਾ ਖਾਂਦੀਆਂ ਸ਼ੌਂਕ, ਬਸ ਉਹ ਹੀ ਹੋਣਾ ਉੱਠ ਕੰਡਾ ਨਹੀਂ। ਮੈਨੂੰ ਨਾਂ ਨੀ ਆ ਰਿਹਾ ਉਹਦਾ, ਪਖੜਾ ਪਖੜਾ ਗਾਈ ਜੀ ਹੁਣ ਯਾਦ, ਇਹਨੂੰ ਯਾਦ ਆਇਆ ਪਖੜਾ, ਪਖੜਾ ਹੁੰਦਾ ਨਾ ਇੰਨੇ ਇੰਨੇ ਕੰਡੇ ਹੁੰਦੇ ਨਾ, ਬੱਕਰੀਆਂ ਕਿੰਨੀਆਂ ਸ਼ੌਂਕ ਲਈ ਖਾਂਦੀਆਂ ਨੇ, ਕੰਡਾ ਬਹੁਤ ਹੁੰਦਾ ਵੇਖੋ ਵੱਜੇ ਨਾ ਤਾਂ ਤੁਰਿਆ ਨਹੀਂ ਜਾਂਦਾ, ਛੋਟਾ ਹੀ ਹੁੰਦਾ ਨਾਲੇ ਐਂ ਟੇਢਾ ਹੁੰਦਾ, ਵੱਜ ਜੇ ਤਾਂ ਕੱਢਿਆ ਹੋਰ ਨਹੀਂ ਜਾਂਦਾ, ਕਿਉਂਕਿ ਸਿੱਧਾ ਹੋਵੇ ਤਾਂ ਸਿੱਧਾ ਖਿੱਚ ਲਾਂਗੇ, ਉਹ ਖਿੱਚਿਆ ਨਹੀਂ ਜਾਂਦਾ ਜ਼ਿਆਦਾ ਅੜ ਜਾਂਦਾ। ਹਾਂ ਜਿਹੜਾ ਵੇਚਦਾ ਵਿਕਦਾ ਵੀ ਹੈ ਗਾਈ ਜੇ, ਵਿਕਦਾ ਵੀ ਹੈ ਪਖੜਾ। ਇਹਨੂੰ ਪੱਟ ਕੇ ਕੀ ਕਰਦੇ ਆ, ਪੱਟ ਲੈਂਦੇ ਆ ਪਹਿਲਾਂ, ਜਿਵੇਂ ਇਹਨੂੰ ਪੱਟ ਕੇ ਫਿਰ ਸੁਕਾ ਲੈਂਦੇ ਆ ਨਾ, ਸੁਕਾ ਕੇ ਫਿਰ ਉਹਦੇ ਜਿਹੜੇ ਕੰਡੇ ਕੰਡੇ ਹੁੰਦੇ ਨਾ ਉਹਨੂੰ ਅਲੱਗ ਕਰ ਲੈਂਦੇ ਆ, ਤੇ ਬਾਕੀ ਉਹਨੂੰ ਅਲੱਗ ਕਰ ਲੈਂਦੇ, ਝਾੜ ਲੈਂਦੇ ਆ, ਕੁੱਟ ਲੈਂਦੇ, ਫਿਰ ਉਹ ਪਤਾ ਨੀ 8000 ਕੁਆਂਟਲ 8000 ਕੁਆਂਟਲ ਦੇ ਹਿਸਾਬ ਨਾਲ ਵਿਕਦਾ ਉਹ। ਗਾਈ ਚ ਮੈਂ ਭੁੱਲ ਗਿਆ ਸੀ ਪਾਣੀ, ਪਾਣੀ ਤਾਂ ਕਿੱਥੇ ਪਹੁੰਚ ਗਿਆ ਲਾਸਟ। ਚਲੋ ਵਧੀਆ ਹੋਇਆ ਪੂਰਾ ਲੱਗ ਤਾਂ ਗਿਆ ਜੀ, ਹੁਣ ਫੇਰ ਵੱਗ ਗਈ ਲਾਈਟ, ਇੱਥੇ ਖੜੇ ਖੜੇ ਇੰਨਾ ਕੁ ਲੱਗਿਆ ਪਾਣੀ, ਫੇਰ ਵੱਗ ਗਈ, ਬੱਦਲ ਵੇਖੋ ਲਾਈਟ ਦਾ ਕੱਟ ਬਹੁਤ ਲੱਗ, 7:30 ਦਾ ਟਾਈਮ ਹੋ ਗਿਆ, ਗੁੱਡੋ ਫਿਰਦੀ ਹੈ ਘੁੰਮਦੀ। ਜਸਕੀਰਤ ਕੌਰ ਇੱਧਰ ਨਹੀਂ ਪੈਂਦੀ, ਤੇਰੀ ਇਹ ਵੀਡੀਓ ਬਣੀ ਜਾਂਦੀ ਹੈ, ਵੱਡੀ ਹੋ ਕੇ ਵੇਖੇਗੀ ਨਾ ਆਖਸੀ ਮੈਂ ਤਾਂ ਹੀ ਨੀ, ਮੈਂ ਤਾਂ ਵੱਡੀ ਸਾਰੀ ਆਈ, ਮੈਂ ਤਾਂ ਏਡੀ ਹੈ ਹੀ ਨੀ, ਹੁਣ ਵੇਖ ਲੈ ਚੰਗੀ ਤਰ੍ਹਾਂ ਤੇਰੀ ਹੈ, ਵੇਖ ਕਿਵੇਂ ਤੈਨੂੰ ਚੱਕੀ ਫਿਰਦੇ ਆ, ਵੱਡੀ ਹੋ ਗਈ ਤਾਂ ਸੀ ਨਾ, ਮੈਂ ਤਾਂ ਵੱਡੀ ਸਰੀ ਆਈ, ਇਹਨੇ ਮੰਨਣਾ ਹੀ ਨਹੀਂ। ਲਓ ਜੀ ਗਾਈਸ ਵਾਵਾ ਹਨੇਰਾ ਹੋ ਗਿਆ, ਆਹ ਵੇਖੋ ਇਹਨਾਂ ਦਾ ਪਾਰਕ ਚੰਗਾ, ਪੂਰੇ ਖੇਡਦੇ ਆ, ਟਾਈਮ ਲੱਗੂਗਾ ਇਹਨੂੰ ਤਪਦਿਆਂ, ਅਜੇ ਹੁਣੇ ਅੱਗ ਬਾਲੀ ਹੈ। ਸਬਜ਼ੀ ਕੀ ਬਣਾਈ ਅੱਜ? ਛੋਲੇ, ਕਾਲੇ ਛੋਲੇ, ਵਾਹ ਜੀ ਵਾਹ, ਨਜ਼ਾਰਾ ਆ ਜੂਗਾ। ਨਿੰਬੂ ਪਿਆ? ਨਿੰਬੂ ਕੋ ਨੀ, ਬਿਨਾਂ ਨਿੰਬੂ ਖਾ ਲਾਂਗੇ, ਨਹੀਂ ਤਾਂ ਨਿੰਬੂ ਪਾ ਕੇ ਚੂਰੀ ਕੁੱਟ ਕੇ ਨਿੰਬੂ ਪਾ ਕੇ ਖਾਓ ਨਾ, ਇੰਨਾ ਸਵਾਦ ਲੱਗਦਾ, ਨਾ ਵੀ ਚੂਰੀ ਕੁੱਟੋ ਉਦਾਂ ਹੀ ਨਿੰਬੂ ਪਾ ਕੇ ਖਾਓ ਨਾ, ਬਹੁਤ ਸਵਾਦ ਲੱਗਦੀ, ਦੁੱਧ ਪੀਤੀ ਜਾਂਦਾ। ਲਓ ਜੀ ਗਾਈ ਜੀ ਪ੍ਰਸ਼ਾਦਾ ਛਕ ਲਓ, ਛੋਲਿਆਂ ਦੀ ਸਬਜ਼ੀ ਹੈ, ਤੇ ਉਧਰ ਲੱਸੀ ਪੀਤੀ ਜਾਂਦੀ, ਮੈਂ ਤਾਂ ਲੱਸੀ ਪੀਂਦਾ ਨਹੀਂ, ਇੱਧਰ ਪ੍ਰਸ਼ਾਦੇ ਛਕ ਲਏ, ਗੁਗਲੂ ਸਾਡਾ ਸੁੱਤਾ ਪਿਆ ਦੁੱਧ ਦੁੱਧ ਪੀ ਕੇ। ਲਓ ਜੀ ਗਾਈ ਜੀ ਪ੍ਰਸ਼ਾਦਾ ਪਾਣੀ ਛਕ ਲਿਆ ਸੀ, ਆਹ ਦੇਖੋ ਮੰਜਾ ਲੱਗਿਆ ਪਿਆ, ਆਪਾਂ ਇੱਥੇ ਆਪਦੇ ਡੇਰੇ ਤੇ ਆ ਗਏ ਹਾਂ, ਤੇ ਅੱਜ ਦਾ ਵਲੋਗ ਕਿੱਦਾਂ ਦਾ ਲੱਗਿਆ ਇੱਥੇ ਸਮਾਪਤ ਕਰਦੇ ਹਾਂ, ਅੱਜ ਦਾ ਵਲੋਗ ਕਿੱਦਾਂ ਦਾ ਲੱਗਿਆ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਕੱਲ੍ਹ ਦੇ ਨਵੇਂ ਵਲੋਗ 'ਤੇ ਮਿਲਦੇ ਹਾਂ, ਆਪਣਾ ਅਤੇ ਆਪਣੇ ਪਰਿਵਾਰ ਦਾ ਰੱਖਿਓ ਖਿਆਲ, ਸਾਡੇ ਵੱਲੋਂ ਸਤਿ ਸ੍ਰੀ ਅਕਾਲ।